सच नानक होसी बेसच। वाहिगुरु जी का खालसा, वाहिगुरु जी की फतेह। गुरु प्यारे हो, गुरु सवारे हो, गुरु रामदास सोडी सुल्तान राज योग तख्त दियन गुरु रामदास, उस सोडी सुल्तान की कृपा नाल सोडी सुल्तान कर मुश्किल आसान, हर एक मुश्किल आसान करने वाला सतगुरु। क्योंकि उन्हें विद्या ऐसी दिती है कि बंदा अपने आप में जान लेंदा है, तो जो अपने आप में जान लिया तो सारे नू जान लिया। महाराज कहिंदे ने कहो नानक बिन आपा चीने, कहो नानक बिन आपा चीने, मिटे ना भरम की काई। जो भरम की शाही आ वह मिटदी नहीं जब तक असी अपने आप नू नहीं पछाणदे। आप पछाणे तां शव जाने कि मैं नहीं सी वो आप ही सी। यह है अपना निज आपा, एक है अपना संसारक आपा। महाराज कहिंदे ने थापिया ना जाए कीता ना होए, आपे आप निरंजन सोए। आपे च जिहड़ा आपा है, इहनू समझो, आपे च जिहड़ा आपा है, जिया अंदर जी, मेरा एक आपा है, उहदे च एक निज आपा है, एक अहंकार है, एक ओहंकार है। अहंकार की गल की ना वो शुरुआत, तो वो खत्म हो गया, श्वासां च शब्द आ गया, तो बंदा ओहंकार का स्वरूप हो गया। तो जिया अंदर जी, थापिया ना जाए कीता ना होए, आपे आप निरंजन सोए। उस निरंजन नू पाउण वास्ते महामंत्र वाहिगुरु महाराज ने दिता है, सूरज प्रकाश अंदर। महाराज गुरु कलगीधर सच्चे पातशाह महाराज कहिंदे ने कल्प कल्प पत्र अक्षर कही, श्री गुरु नानक जपियो सही। तो एक एक कल्प उत्ते गुरु नानक सच्चे पातशाह ने इन द बिगनिंग ऑफ टाइम, एक तो साड़ी रियलिटी है ना, हाँ रियलिटी विच हैज़ ए स्टार्टिंग विच हैज़ एन एंड, बट एक हायर रियलिटी है, इन्हां पंजां इंद्रियां तो परे भी एक ब्रह्मंड है, इन्हां पंजां ज्ञान इंद्रियां कर्म इंद्रियां तो भी परे एक चीज़ है, जो कि अखी बाजों देखना विन कन्ना सुनना, वो अखा तो बिना दिखाई जाती है, तो अखा कन्ना तो बिना सुनी जाती है, पैरों तो बिना उत्थे तुरिया जाता है, हत्थां तो बिना उत्थे कर्म किए जाते हैं। तो कि ऐसा ब्रह्मंड भी है विच इज़ बियॉन्ड आवर एवरीडे सेंसरी एंड सेंसिटिव स्पेस, एक सीक्रेट स्पेस भी है जिथे द्वैत नहीं गई। वो जो आदयत कहते हैं उस आदयत कहते ने, आदयत विच कल्ला सी, आदयत विच कल्ला सी, कोई होर नहीं, अल्ला ही अल्ला सी। वो जो जदों होर कुछ नहीं सी, उस वेले जो परिपूर्ण पार ब्रह्म परा पार ब्रह्म परमेश्वर है गुरु नानक महाराज, उन्हां दे स्वरूप आप नारायण कलातार जग में परवरियो। उस रूप च गुरु नानक महाराज ने एक कल्प वाह दा ध्यान किया, दूजी कल्प च हे दा ध्यान किया, तीजे कल्प विच गुरु दा, इस तरह रूह दा। एक एक कल्प च महाराज ने एक एक धुनी वपा, एक एक कल्प विच एक एक धुनी दिगुंज कीती, उहदे तों ब्रह्मंड जो है, सब जो सृष्टि है वो जन्म विच होद विच आई। तो कल्प की है, कल्प की है गुरु प्यारे, जो टाइम है ना, जो टाइम है, द एक्सपीरियंस ऑफ टाइम इज रिलेटिव। टाइम इज नॉट एक्सपीरियंस्ड बाय एवरीवन इन द सेम वे, टाइम इज एक्सपीरियंस्ड differently by different people, depending on your state of consciousness, depending on the state of your mind, time is experienced. Jo time hai, okay, from the teachings of the great sages, time starts with the blink of the eye. In the mainstream scientific world, we have these nanoseconds and all that stuff, but in these teachings of the great sages of the East, time jo hai, it starts with the blink of the eye.
एट वन ब्लिंक ऑफ द आई दे आर 1000 थॉट्स इन द हेड. एवरी टाइम यू ब्लिंक 1000 थॉट्स मैनिफेस्ट इन योर हेड, बट ओनली वन कम फॉरवर्ड विच यू एक्सप्रेस, द रेस्ट ऑल गेट स्टोर्ड बिहाइंड. एंड विद दिस विथ टाइम यू हैव दिस बिग बंडल ऑफ कॉन्सेप्ट्स एंड थॉट्स which has not been expressed, and they start fighting among themselves, which creates a whole war in the head. Chagda kar diya, aane din gudra. So blinking jedi hai, the more you blink, the more you experience time. Samajh aagi? The more you blink, the more you experience time. Je tuhada man upram hai, man upram hai, ਜਿੰਨੇ ਮਨ 'ਚ ਥੋਟਸ ਆਉਣਗੇ ਜਾਣਗੇ ਉਨੀਆਂ ਜ਼ਿਆਦੀਆਂ ਬਲਿੰਕ ਕਰੋਗੇ. ਜਦੋਂ ਤੁਸੀਂ ਪਰੇਸ਼ਾਨ ਹੁੰਦੇ ਹੋ ਅੱਖਾਂ ਜ਼ਿਆਦੀਆਂ ਚਮਕੀਆਂ ਜਾਂਦੀਆਂ ਹਨ, ਔਰ ਜਦੋਂ ਤੁਸੀਂ ਆਨੰਦਿਤ ਹੁੰਦੇ ਹੋ ਅੱਖਾਂ ਘੱਟ ਚਮਕਦੀਆਂ ਹਨ. ਤਾਂ ਤੁਹਾਡੀ ਪਲਕ ਜਿਹੜੀ ਹੈ, ਦਿਸ ਇਜ਼ ਵੇਅਰ ਟਾਈਮ ਸਟਾਰਟਸ. ਦ ਮੋਰ ਯੂ ਬਲਿੰਕ, ਦ ਮੋਰ ਯੂ ਐਕਸਪੀਰੀਅੰਸ ਟਾਈਮ. ਦ ਲੈਸ ਯੂ ਬਲਿੰਕ, ਦ ਲੈਸ ਯੂ ਐਕਸਪੀਰੀਅੰਸ ਟਾਈਮ. ਇਹਨੂੰ ਸਮਝੋ ਪਹਿਲਾਂ, ਕਿਉਂ ਆਪਾਂ ਕਲਪ ਦੀ ਗੱਲ ਕਰ ਰਹੇ ਹਾਂ ਹੁਣ. ਸੋ ਟਾਈਮ ਸਟਾਰਟਸ ਨੋਟ ਫਰੋਮ ਦੀ ਆਊਟਸਾਈਡ ਵਰਲਡ, ਟਾਈਮ ਸਟਾਰਟਸ ਫਰੋਮ ਦੀ ਬਾਡੀ. ਗੈਟ ਦਿਸ ਵੈਰੀ ਕਲੀਅਰ. ਆਈਜ਼ ਆਰ ਦੀ ਵਿੰਡੋਜ਼ ਆਫ ਦੀ ਸੋਲ. 90% ਆਫ ਦੀ ਐਨਰਜੀ ਯੂ ਰਿਸੀਵ ਇਜ਼ ਥਰੂ ਦੀ ਆਈਜ਼, ਐਂਡ ਵਟ ਯੂ ਰਿਲੀਜ਼ ਇਜ਼ ਆਲਸੋ ਥਰੂ ਦੀ ਆਈਜ਼. ਸੋ ਆਈਜ਼, ਆਈ ਇਜ਼ ਯੂ. As far as you in the realm of memory, you in the realm of mind is concerned, the idea that you have created about yourself in the mind is all related to the eye. ਆਪਾਂ ਕਹਿੰਦੇ ਨਾ ਫਲਾਣੇ ਦੀਆਂ ਅੱਖਾਂ ਬਹੁਤ ਰੂਹਾਨੀਅਤ, ਫਲਾਣੇ ਦੀਆਂ ਅੱਖਾਂ 'ਚ ਬਹੁਤ ਰੂਹਾਨੀਅਤ ਹੈ, ਔਰ ਫਲਾਣੇ ਦੀਆਂ ਅੱਖਾਂ ਬਹੁਤ ਸ਼ੈਤਾਨੀ ਹਨ. ਅੱਖਾਂ ਤੋਂ ਯੂ ਕੈਨ ਗੈਸ ਦੀ ਸਟੇਟ ਆਫ ਐਨ ਇੰਡੀਵਿਜੁਅਲ ਫਰੋਮ ਲੁਕਿੰਗ ਐਟ ਦੀ ਆਈ. ਨਾਨਕ ਨਜ਼ਰੀ ਨਜ਼ਰ ਨਿਹਾਲ. ਅੱਖਾਂ ਨਾਲ ਨਿਹਾਲ ਕੀਤਾ ਜਾਂਦਾ, ਅੱਖਾਂ ਦੀ ਨਜ਼ਰ ਵੀ ਲਾਈ ਜਾਂਦੀ ਹੈ. ਤੋ ਅਲਟੀਮੇਟਲੀ ਵਟ ਐਵਰ ਯੂ ਆਰ ਇਜ਼ ਦੀ ਆਈਸ. ਆਈਜ਼ ਇਜ਼ ਯੂ. ਦੈਟਸ ਵਾਈ ਇੰਗਲਿਸ਼ ਵਿੱਚ ਅੱਖਾਂ ਨੂੰ ਕਹਿੰਦੇ ਆਈ, ਈ ਵਾਈ ਈ ਆਈ. ਐਂਡ ਆਈ ਐਜ ਇਨ ਮੈਂ ਇਜ਼ ਆਲਸੋ ਆਈ. ਇਟ ਇਜ਼ ਸੇਮ, ਦ ਸਾਊਂਡ ਇਜ਼ ਸੇਮ. ਦ ਆਈਜ਼ ਇਜ਼ ਯੂ. ਯੋਰ ਪ੍ਰੋਜੈਕਟਡ ਸੈਲਫ ਇਜ਼ ਨਥਿੰਗ ਬਟ ਦੀ ਆਈ. ਤੋ ਇੱਥੋਂ ਟਾਈਮ ਸ਼ੁਰੂ ਹੁੰਦਾ ਹੈ. ਇੱਕ ਪਲਕ ਜਦੋਂ 24 ਪਲਕਾਂ ਹੋ ਜਾਣ ਤਾਂ ਉਹਨੂੰ ਕਹਿੰਦੇ ਨੇ ਇੱਕ ਪਲ. ਕੈਲਕੂਲੇਸ਼ਨ ਆਫ ਟਾਈਮ, ਟਾਈਮ ਇਜ਼ ਬੀਂਗ ਐਕਸਪੀਰੀਅੰਸ ਬਾਈ ਯੂ. ਇਟ ਕੈਨੋਟ ਬੀ ਪ੍ਰੋਜੈਕਟਡ ਫਰੋਮ ਦੀ ਆਊਟਸਾਈਡ. ਸਮਝੋ, ਜਿਹਨੂੰ ਤੂੰ ਅਨੁਭਵ ਕਰ ਰਿਹਾ ਹੈ ਤੇਰੇ ਭੀਤਰ ਹੋਣਾ ਚਾਹੀਦਾ ਹੈ, ਬਾਹਰੋਂ ਨਹੀਂ ਆ ਸਕਦਾ. ਟਾਈਮ ਇਜ਼ ਨੋਟ ਆਊਟਸਾਈਡ, ਟਾਈਮ ਇਜ਼ ਇਨਸਾਈਡ. ਜੋ ਬਰਮੰਡਾ ਸੋਈ ਪਿੰਡਾ, ਜੋ ਖੋਜੈ ਸੋ ਪਾਵੈ. ਸੋ ਟਾਈਮ ਇਜ਼ ਵੇਅਰ ਇਨ ਦੀ ਆਈਜ਼. ਐਂਡ ਆਈ ਕੈਨ ਗੋ ਡੀਪਰ, ਹਾਊ ਟਾਈਮ ਇਜ਼ ਮੋਰ ਯੂ ਨੋ ਇੰਬੈਡਡ ਈਵਨ ਇਨ ਯੋਰ ਬ੍ਰੈਥ, ਇੰਬੈਡਡ. ਦਿਸ ਇਜ਼ ਹੋਲ ਸਾਇੰਸ ਬਿਹਾਈਂਡ ਇਟ ਵਿਦ ਟਾਈਮ ਵੀ ਵਿਲ ਸ਼ੇਅਰ. ਫੋਰ ਨਾਓ ਜਸਟ ਸਟੇ ਐਟ ਦੀ ਆਈ, ਬਿਕੋਜ਼ ਵੀ ਆਰ ਟਾਕਿੰਗ ਅਬਾਊਟ ਕਲਪ. ਆਈ ਨੀਡ ਟੂ ਐਕਸਪਲੇਨ ਟੂ ਯੂ ਵਟ ਕਲਪ ਇਜ਼, ਵਟ ਕਲਪ ਆਈਜ਼. ਸੋ ਇੱਕ, ਇਹਨੂੰ ਕਹਿੰਦੇ ਨੇ ਪਲਕ. ਦੀ ਸਮੋਲੈਸਟ ਯੂਨਿਟ ਆਫ ਟਾਈਮ ਫਰੋਮ ਦੀ ਗੁਰੂਸ ਪਰਸਪੈਕਟਿਵ ਇਜ਼ ਇੱਕ ਪਲਕ ਅੱਖਾਂ ਤੋਂ. ਸੋ ਟਾਈਮ ਇਜ਼ ਰੈਲੇਟਿਵ. ਆਈ ਰਿਪੀਟ, ਟਾਈਮ ਇਜ਼ ਨੋਟ ਐਕਸਪੀਰੀਅੰਸਡ ਬਾਈ ਐਵਰੀ ਇੰਡੀਵਿਜੁਅਲ ਇਨ ਦ ਸੇਮ ਵੇ. ਓਕੇ, ਸੋ ਇਫ ਯੂ ਆਰ ਪ੍ਰੈਜੈਂਟ, ਦੈਟਸ ਵਾਈ ਜਦੋਂ ਆਪਾਂ ਬਹੁਤ ਆਨੰਦਿਤ ਹੁੰਦੇ ਹਾਂ ਆਪਾਂ ਅੱਖਾਂ ਘੱਟ ਚਮਕਦੇ ਹਾਂ, ਔਰ ਸਾਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਦਾ. ਜਿੰਨੀਆਂ ਅੱਖਾਂ ਜ਼ਿਆਦੀਆਂ ਝਮਕਾਂਗੇ, ਦੈਟ ਮੋਰ ਵੀ ਐਕਸਪੀਰੀਅੰਸ ਟਾਈਮ. ਤੋ ਟਾਈਮ ਜਿਹੜਾ ਹੈ ਉਹ ਸ਼ੁਰੂ ਹੁੰਦਾ ਹੈ ਅੱਖਾਂ ਦੀ ਪਲਕ ਉੱਤੋਂ. ਇੱਕ ਪਲਕ ਜੋ ਹੈ ਇਹਤੋਂ ਟਾਈਮ ਸ਼ੁਰੂ ਹੁੰਦਾ ਹੈ. ਔਰ ਜਦੋਂ 24 ਪਲਕਾਂ ਹੋ ਜਾਣ ਤਾਂ ਇੱਕ ਪਲ ਹੁੰਦਾ ਹੈ, ਅਤੇ 24 ਪਲ ਹੋ ਜਾਣ ਤਾਂ ਇੱਕ ਘੜੀ ਹੁੰਦੀ ਹੈ. ਇੱਕ ਘੜੀ, ਆਦੀ ਘੜੀ, ਆਦੀ ਹੀ ਫੁਨ ਆਦ ਇਤਿਆਦ ਜੋ ਆਉਂਦੇ ਹਨ, ਸ਼ਬਦ ਆਉਂਦੇ ਹਨ. ਤੋ ਇਸ ਤਰ੍ਹਾਂ ਕਰਦੇ ਕਰਦੇ ਫਿਰ ਪਹਿਰ ਆ ਜਾਂਦੇ ਨੇ, ਪਹਿਰਾਂ ਤੋਂ ਬਾਅਦ ਫਿਰ ਮਹੀਨੇ ਆ ਜਾਂਦੇ ਨੇ, ਫਿਰ ਉਤਰਾਇਣ,
ਦਕਸ਼ਨਾਇਣ ਅਤੇ ਆਦਿ ਆ ਜਾਂਦੇ ਹਨ। ਇਸ ਤਰ੍ਹਾਂ ਕਰਦੇ ਕਰਦੇ ਫਿਰ ਸਾਲ, ਫਿਰ ਇਸ ਤਰ੍ਹਾਂ ਕਰਦੇ ਕਰਦੇ ਜੋ ਡਿਫਰੈਂਟ ਡਾਇਮੈਂਸ਼ਨਸ ਹਨ, ਉਹਨਾਂ ਦੇ ਡਿਫਰੈਂਟ ਡਾਇਮੈਂਸ਼ਨਸ ਆਫ ਟਾਈਮ, ਅਲਟੀਮੇਟਲੀ ਯੂ ਕਮ ਟੂ ਦਿਸ ਅਲਟੀਮੇਟ ਕੈਲਕੂਲੇਸ਼ਨ ਵਿੱਚ ਇਜ਼ ਦੀ ਯੁਗਾ ਸਿਸਟਮ। ਤੋ ਯੁੱਗ ਆ ਜਾਂਦੇ ਹਨ, ਸਤਯੁੱਗ, ਤ੍ਰੇਤੇ ਯੁੱਗ, ਦੁਆਪਰ ਯੁੱਗ ਅਤੇ ਕਲਯੁੱਗ, ਯੁੱਗ ਆ ਜਾਂਦੇ ਹਨ। ਕਲਯੁੱਗ ਦੀ ਉਮਰ ਹੈ 432,000 ਟਾਈਮਸ 2 ਟੂ ਦੈਟ ਇਜ਼ ਦਾ ਪ੍ਰੀਵੀਅਸ ਏਜ, ਟਾਈਮਸ 2 ਟੂ ਦੈਟ ਇਜ਼ ਦਾ ਪ੍ਰੀਵੀਅਸ ਏਜ, ਟਾਈਮਸ 2 ਟੂ ਦੈਟ ਇਜ਼ ਦਾ ਪ੍ਰੀਵੀਅਸ ਏਜ। ਇਹਨਾਂ ਚੌਵਾਂ ਨੂੰ ਕਹਿੰਦੇ ਨੇ ਇੱਕ ਚੌਂਕੜੀ। ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜੁਗਨ ਕੀ ਚੌਂਕੜੀ ਚਲਾਏ ਚਲਤ ਹੈ, ਜੁਗਨ ਕੀ ਚੌਂਕੜੀ ਚਲਾਏ ਚਲਤ ਹੈ। ਅਤੇ ਜਦੋਂ ਇਹ ਚੌਂਕੜੀ ਹਜ਼ਾਰ ਵਾਰੀ ਆ ਜਾਂਦੀ ਹੈ ਤਾਂ ਉਸਨੂੰ ਕਹਿੰਦੇ ਨੇ ਇੱਕ ਕਲਪ, ਇੱਕ ਕਲਪ। ਸੋ ਦੀ ਐਕਸਪੀਰੀਅੰਸ ਆਫ ਟਾਈਮ ਡਿਪੈਂਡਸ ਔਨ ਦੀ ਆਈ, ਦੀ ਮੂਵਮੈਂਟ ਆਫ ਦੀ ਆਈ ਐਂਡ ਦੀ ਬਲਿੰਕਿੰਗ ਆਫ ਦੀ ਆਈ। ਦ ਮੋਰ ਦ ਬਲਿੰਕ, ਦ ਮੋਰ ਮੂਵਮੈਂਟ ਇਨ ਦੀ ਆਈ, ਦ ਮੋਰ ਯੂ ਐਕਸਪੀਰੀਅੰਸ ਟਾਈਮ, ਦੀ ਲੈਸ। ਦੈਟਸ ਵਾਈ ਸਾਧੂ ਅਨੰਤ ਸਮੇਂ ਲਈ ਬੈਠੇ ਰਹਿੰਦੇ ਨੇ। ਸੁਣਿਆ ਹੋਊਗਾ ਗੁਰੂ ਤੇਗ ਬਹਾਦਰ ਮਹਾਰਾਜ 27 ਸਾਲ ਭੋਰੇ 'ਚ ਬੈਠੇ ਰਹੇ, ਬਹੁਤ ਨਾਮੁਮਕਿਨ ਲੱਗਦਾ ਹੈ, ਪਰ ਜਦੋਂ ਅੱਖਾਂ ਠਹਿਰ ਗਈਆਂ ਗੁਰੂ ਪਿਆਰਿਓ, ਮਨ ਠਹਿਰ ਗਿਆ, ਅਤੇ ਜਦੋਂ ਮਨ ਠਹਿਰ ਗਿਆ ਸਮਾਂ ਠਹਿਰ ਗਿਆ, ਅਤੇ ਉਸ ਵੇਲੇ ਫਿਰ ਸੰਪੂਰਨਤਾ ਜੋ ਹੈ, ਜੋ ਆਦਿ ਪੂਰਨ, ਜੋ ਮੱਧ ਪੂਰਨ, ਅੰਤ ਪੂਰਨ ਪਰਮੇਸ਼ੁਰ ਹੈ, ਉਸ ਪੂਰਨਤਾ ਦਾ ਜਦੋਂ ਪਤਾ ਲੱਗ ਗਿਆ ਫਿਰ ਉਸ ਪੂਰਨਤਾ ਦੇ ਵਿੱਚ ਹੀ ਆਦਿ ਹੈ, ਉਸ ਪੂਰਨਤਾ ਦੇ ਵਿੱਚ ਹੀ ਮੱਧ ਹੈ, ਉਸ ਪੂਰਨਤਾ ਦੇ ਵਿੱਚ ਹੀ ਅੰਤ ਹੈ। ਪਰ ਪੂਰਨਤਾ ਪੂਰਨਤਾ ਹੀ ਰਹੀ। ਤੋ ਵਿਚਾਰ ਜਿਹੜੇ ਹਨ, ਅੱਖਾਂ ਜੋ ਹਨ, ਦੀ ਬਲਿੰਕਿੰਗ ਆਫ ਦੀ ਆਈ, ਦੀ ਮੂਵਮੈਂਟ ਆਫ ਦੀ ਆਈ ਡਿਸਾਈਡਸ, ਔਰ ਗਿਵਸ ਯੂ ਐਨ ਐਕਸਪੀਰੀਅੰਸ ਆਫ ਦ ਰਿਐਲਿਟੀ। ਐਂਡ ਇਫ ਦਿਸ ਚੇਂਜਸ, ਰਿਐਲਿਟੀ ਚੇਂਜਸ, ਐਂਡ ਇਫ ਦਿਸ ਸਿਟਸ, ਯੂਨੀਵਰਸ ਸਿਟਸ, ਐਵਰੀਥਿੰਗ ਕਮਸ ਟੂ ਅ ਸਟੇਟ ਸਟੈਂਡ ਸਟਿਲ। ਸੋ ਦਿਸ ਇਜ਼ ਸਲੋਲੀ ਗੋਇੰਗ ਬਿਯੋਂਡ ਫਰੋਮ ਦੀ ਰੈਲਮ ਆਫ ਦੀ ਟਾਈਮ ਇਨ ਟੂ ਦ ਰੈਲਮ ਆਫ ਕੋਨਸ਼ੀਅਸਨੈਸ, ਜੋ ਸੰਪੂਰਨ ਹੈ। ਤੋ ਇੱਕ ਇੱਕ ਕਲਪ 'ਚ ਗੁਰੂ ਮਹਾਰਾਜ ਨੇ ਇਹ ਮੰਤਰ ਜਪਿਆ ਔਰ ਇਸ ਨੂੰ ਸਿੱਧ ਕੀਤਾ। ਤੋ ਉਹ ਮਹਾਂਮੰਤਰ ਜੋ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਖਾਲਸੇ ਦੀ ਝੋਲੀ 'ਚ ਪਾਇਆ, ਤੁਹਾਡੀ ਔਰ ਮੇਰੀ ਝੋਲੀ 'ਚ ਪਾਇਆ। ਇਹ ਮਹਾਂਮੰਤਰ ਜਪਣਾ, ਇਹਦੇ ਨਾਲ, ਜਪਣ ਦੇ ਨਾਲ ਆਪਾਂ ਹਰ ਇੱਕ ਪ੍ਰੋਬਲਮ, ਹਰ ਇੱਕ ਇਸ਼ੂ ਤੋਂ ਟ੍ਰਾਂਸੈਂਡ ਕਰ ਸਕਦੇ ਹਾਂ। ਜਦੋਂ ਆਪਾਂ ਸ਼ਬਦ ਨੂੰ ਅਤੇ ਜਦੋਂ ਆਪਾਂ ਪਵਨ ਨੂੰ ਇੱਕ ਕਰਾਂਗੇ, ਬਸ ਅਲਟੀਮੇਟਲੀ ਉਹੀ ਗੱਲ ਆ ਗਈ। ਪ੍ਰਾਈਮ ਸਵਾਸ, ਜੋ ਪ੍ਰਾਈਮ ਹੈ ਉਹ ਤੁਹਾਡੇ ਸਵਾਸ ਹਨ। ਜਿਹਨੇ ਸਵਾਸਾਂ ਨੂੰ ਜਾਣ ਲਿਆ, ਸਵਾਸੇ ਕਾ ਜੋ ਜਾਣੇ ਭਿਓ, ਸਵਾਸੇ ਕਾ ਜੋ ਜਾਣੇ ਭਿਓ ਤਿਸ ਘੱਟ ਪ੍ਰਗਟੇ ਅਖੰਡ ਦਿਓ। ਯੋਰ ਪ੍ਰੋਬਲਮਸ ਆਰ ਦੇਅਰ ਬਿਕੋਜ਼ ਯੂ ਡੂ ਨਾਟ ਨੋ ਹਾਊ ਟੂ ਇਨਹੇਲ, ਯੂ ਡੂ ਨਾਟ ਨੋ ਹਾਊ ਟੂ ਵਾਈਬ੍ਰੇਟ ਦੀ ਸੇਕਰਡ ਸਾਊਂਡ ਵਿਥ ਇਚ ਇਨਹੇਲ ਐਂਡ ਐਕਸੇਲ। ਲਾਈਫ ਇਜ਼ ਵੈਰੀ ਸਿੰਪਲ, ਵੀ ਮੇਕ ਇਟ ਵੈਰੀ ਕੰਪਲੀਕੇਟਡ। ਆਲ ਯੂ ਨੀਡ ਟੂ ਨੋ ਇਜ਼ ਦੀ ਬ੍ਰੈਥ ਐਂਡ ਹਾਊ ਟੂ ਇਨਹੇਲ ਐਂਡ ਹਾਊ ਟੂ ਐਕਸੇਲ। ਗੈਟ ਦੀ ਬੇਸਿਕਸ ਰਾਈਟ, ਆਟੋਮੈਟਿਕਲੀ ਲਾਈਫ ਵਿਲ ਬੀ ਪਰਫੈਕਟ। ਤੋ ਗੁਰੂ ਪਿਆਰਿਓ, ਇਮੋਸ਼ਨਸ ਨੂੰ ਐਂਡ ਕਰਨ ਦਾ ਤਰੀਕਾ, ਅਨਵਾਂਟਡ ਥੋਟਸ ਨੂੰ ਐਂਡ ਕਰਨ ਦਾ ਤਰੀਕਾ, ਟੂ ਟ੍ਰਾਂਸੈਂਡ ਐਵਰੀ ਪ੍ਰੋਬਲਮ ਵਿੱਚ ਅਲਟੀਮੇਟਲੀ ਇਜ਼ ਜਸਟ ਅ ਥੋਟ, ਉਹਨੂੰ ਟ੍ਰਾਂਸੈਂਡ ਕਰਨ ਦਾ ਤਰੀਕਾ ਵਾਹਿਗੁਰੂ ਮੰਤਰ ਨੂੰ ਸਵਾਸਾਂ ਦੇ ਨਾਲ ਸਪੈਸੀਫਿਕ ਪਾਰਟ ਆਫ ਦੀ ਬੋਡੀ 'ਚ ਵਾਈਬ੍ਰੇਟ ਕਿਵੇਂ ਕਰਨਾ, ਇਹਨੂੰ ਕਹਿੰਦੇ ਨੇ ਨਿਆਸ। ਨਿਆਸ ਮੁਕਤ ਮਾਰਗ ਗ੍ਰੰਥ ਅੰਦਰ ਮਹਾਰਾਜ ਨੇ ਬਹੁਤ ਵਿਧੀਆਂ ਦਿੱਤੀਆਂ ਨੇ, ਉਹਨਾਂ 'ਚ ਇੱਕ ਵਿਧੀ ਇਹੀ ਹੈ ਨਿਆਸ। ਆਪਾਂ ਫਿਊਚਰ 'ਚ ਥੋੜ੍ਹਾ ਜਿਹਾ ਹੋਰ ਵੀ ਡਾਈਵ ਕਰਾਂਗੇ, ਬਟ ਇੱਥੇ ਅਜੇ ਸ਼ੁਰੂਆਤ ਹੈ। ਜਿਹੜੇ ਸਾਧਕ ਹੋਣਗੇ ਉਹਨਾਂ ਲਈ ਖਾਸ। ਤਾਂ ਗੁਰੂ ਪਿਆਰਿਓ, ਨਿਆਸ ਕੀ ਹੈ ਕਿ ਆਪਾਂ ਆਪਣੀ ਸੁਰਤ ਨੂੰ ਔਰ ਸ਼ਬਦ ਨੂੰ ਸਵਾਸਾਂ ਦੇ ਉੱਤੇ ਅਸਵਾਰ ਕਰਕੇ ਸਪੈਸੀਫਿਕ ਪਾਰਟਸ ਆਫ ਦੀ ਬੋਡੀ 'ਚ ਜਾ ਕੇ ਵਾਈਬ੍ਰੇਟ ਕਰਨਾ, ਔਰ
ਸਾਰੇ ਸਰੀਰ 'ਚ ਕੁਝ ਐਸੇ ਸੈਂਟਰਸ ਹਨ ਜਿੱਥੇ ਅਸੀਂ ਇਮੋਸ਼ਨਸ ਨੂੰ ਜ਼ਿਆਦਾ ਗੈਦਰ ਕਰਦੇ ਹਾਂ। ਜਿਵੇਂ ਆਪਾਂ ਕਹਿੰਦੇ ਨਾ ਕਿ ਫਲਾਣੇ ਦੀ ਮੋਢਿਆਂ 'ਤੇ ਸਾਰਾ ਭਾਰ ਪੈ ਗਿਆ। ਰਿਸਪੋਂਸਬਿਲਿਟੀਜ਼, ਵੈਨ ਯੂ ਹੈਵ ਅ ਲੋਟ ਆਫ ਰਿਸਪੋਂਸਬਿਲਿਟੀਜ਼ ਦੈਨ ਯੋਰ ਸ਼ੋਲਡਰਸ ਵਿਲ ਸਟਾਰਟ ਟੂ ਹਰਟ। ਇਹਨੂੰ ਸਮਝੋ, ਪੂਰੀ ਤੁਹਾਨੂੰ ਮੈਂ ਲੌਜਿਕ ਗੱਲ ਕਰ ਰਿਹਾ, ਕੋਈ ਪਰਮ ਵਹਿਮ ਵਾਲੀ ਕੋਈ ਗੱਲ ਨਹੀਂ। ਸਾਰਾ ਕੁਝ ਤੱਤ ਗਿਆਨ ਜੋ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਬਿਲਕੁਲ ਇੱਕ ਮਿਕਤਾ, ਗੁਰੂ ਮਹਾਰਾਜ ਦਾ ਉਪਦੇਸ਼, ਗੁਰੂ ਮਹਾਰਾਜ ਦਾ ਸੰਦੇਸ਼। ਤੋ ਜਦੋਂ ਸਾਡੇ ਅੰਦਰ ਬਹੁਤ ਇਮੋਸ਼ਨਸ ਰਿਲੇਟਡ ਟੂ ਰਿਸਪੋਂਸਬਿਲਿਟੀਜ਼ ਗੈਦਰ ਹੋ ਜਾਂਦੀਆਂ ਨੇ, ਤੋ ਸਾਡੇ ਸ਼ੋਲਡਰਸ ਜਿਹੜੇ ਪੇਨ ਹੋਣ ਲੱਗ ਪੈਂਦੇ ਨੇ। ਤੁਸੀਂ ਜੇ ਤੁਹਾਡੇ ਸ਼ੋਲਡਰਸ ਪੇਨ ਕਰਦੇ ਨੇ ਅਤੇ ਸ਼ੋਲਡਰ ਬਲੇਡਸ ਪੇਨ ਕਰਦੇ ਨੇ, ਤੋ ਹੱਥਾਂ 'ਚ ਪੀੜਾਂ ਹੁੰਦੀਆਂ ਨੇ, ਇਹਦਾ ਮਤਲਬ ਇਹੀ ਕਿ ਲੋਟ ਆਫ ਰਿਸਪੋਂਸਬਿਲਿਟੀਜ਼ ਦੈਟ ਹੈਵ ਫਾਲਨ ਅਪੋਨ ਯੂ ਡਿਊ ਟੂ ਵਿਚ ਯੋਰ ਹੈਂਡਸ ਔਰ ਯੋਰ ਸ਼ੋਲਡਰਸ ਆਰ ਹਰਟਿੰਗ ਕੋਂਸਟੈਂਟਲੀ। ਤੋ ਇਸੇ ਤਰ੍ਹਾਂ ਵੈਨ ਅ ਲੋਟ ਆਫ ਇਮੋਸ਼ਨਸ ਦੈਟ ਆਰ ਰਿਲੇਟਡ ਟੂ ਦਾ ਹਾਰਟ ਸੈਂਟਰ, ਯੋਰ ਹਾਰਟ ਵਿਲ ਔਰ ਦਿਸ ਏਰੀਆ ਹੇਅਰ ਵਿਲ ਸਟਾਰਟ ਟੂ ਹੈਵ ਪੇਨ ਵਿਚ ਅਲਟੀਮੇਟਲੀ ਗਿਵਸ ਬਰਥ ਟੂ ਯੂ ਨੋ ਹਾਰਟ ਅਟੈਕਸ ਐਂਡ ਅਦਰ ਰਿਲੇਟਡ ਇਸ਼ੂਜ਼। ਆਲਦੋ ਦੇ ਅਦਰ ਰੀਜ਼ਨਸ ਫੋਰ ਇਟ ਐਸ ਵੈਲ, ਬਟ ਬੇਸਿਕਲੀ ਫਸਟ ਐਨੀ ਡਿਜ਼ੀਜ਼ ਦੈਟ ਮੈਨੀਫੈਸਟ ਇਨ ਦਾ ਬੋਡੀ ਕਮਸ ਇਨ ਦਾ ਫੋਰਮ ਆਫ ਸੰਸੇਸ਼ਨਸ। ਆਈ ਰਿਪੀਟ, ਐਨੀ ਫਿਜ਼ੀਕਲ ਇਲਨੈਸ ਦੈਟ ਅਪੀਅਰਸ ਇਨ ਯੋਰ ਬੋਡੀ ਫਸਟ ਅਪੀਅਰਸ ਇਨ ਯੋਰ ਸੈਂਸਿਟਿਵ ਸਪੇਸ, ਇਨ ਯੋਰ ਐਨਰਜੈਟਿਕ ਸਪੇਸ। ਸੋ ਸਭ ਤੋਂ ਪਹਿਲਾਂ ਸੰਸੇਸ਼ਨਸ, ਜੇ ਪੀੜਾਂ ਇਤਿਆਦ, ਕਦੀ ਇੱਥੇ ਪੀੜ, ਕਦੀ ਇੱਥੇ ਪੀੜ ਇਤਿਆਦ। ਸੋ ਦਿਸ ਇਜ਼ ਆਲ ਇਮੋਸ਼ਨਸ ਰਿਲੇਟਡ ਟੂ ਦਾ ਹਾਰਟ ਸੈਂਟਰ। ਤੋ ਇਸੇ ਤਰ੍ਹਾਂ ਜਦੋਂ ਬਹੁਤ ਜ਼ਿਆਦਾ ਸਾਡੇ ਵਿਚਾਰ, ਜਿਸ ਤਰ੍ਹਾਂ ਆਪਾਂ ਕਿਸੇ ਨੂੰ ਕੰਟਰੋਲ ਕਰਨਾ ਚਾਹੀਏ ਕਿ ਤੁਸੀਂ ਇਸ ਤਰ੍ਹਾਂ ਹੀ ਕਰਨਾ, ਤੁਸੀਂ ਇਸ ਤਰ੍ਹਾਂ ਨਹੀਂ ਕਰਨਾ, ਖਾਸ ਕਰਕੇ ਅਸੀਂ ਆਪਣੇ ਧੀਆਂ ਪੁੱਤਰਾਂ ਦੇ ਨਾਲ ਜ਼ਿਆਦਾਤਰ ਸਾਡੀ ਟਕਰਾਅ ਹੁੰਦੀ ਹੈ, ਤਾਂ ਉਸ ਵੇਲੇ ਆਹ ਏਰੀਆ ਸਿਰਾ ਹੈ, ਇਹਨੂੰ ਛੋਟੀ ਛੋਟੀ ਸਿਰ ਦਰਦ, ਛੋਟੀ ਛੋਟੀ ਸਿਰ ਦੀ ਪੀੜਾ ਇਤਿਆਦ ਅਸੀਂ ਸੁਣਿਆ ਹੋਊਗਾ ਨਾ, ਛੋਟੀ ਛੋਟੀ ਸਿਰ ਨੂੰ ਪੀੜ ਹਟਦੀ ਨਹੀਂ, ਹੈ ਨਾ। ਤੋ ਇਹ ਰਿਲੇਟਡ ਟੂ ਦੋਸ ਇਸ਼ੂਜ਼। ਇਸੇ ਤਰ੍ਹਾਂ ਸਟ੍ਰੈਸ, ਡਿਪਰੈਸ਼ਨ ਜਦੋਂ ਬਹੁਤ ਹੱਦ ਤੱਕ ਪਹੁੰਚ ਜੇ, ਜਦੋਂ ਸਾਡੀ ਜ਼ਿਆਦਾ ਕਮਜ਼ੋਰ ਹੋਣੀ ਸ਼ੁਰੂ ਹੋ ਜਾਵੇ, ਉਦੋਂ ਇੱਥੇ ਸਿਰ ਦੇ ਵਿੱਚ ਪੀੜਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸੋ ਵਾਟ ਆਮ ਟਰਾਇੰਗ ਟੂ ਰਿਲੇਟ ਹੀਅਰ ਇਜ਼ ਦੈਟ ਐਵਰੀ ਇਮੋਸ਼ਨ ਦੈਟ ਯੂ ਐਕਸਪੀਰੀਅੰਸ ਸਿਟਸ ਇਨ ਅ ਸਪੈਸੀਫਿਕ ਪਾਰਟ ਆਫ ਦੀ ਬਾਡੀ। ਹੁਣ ਨੀਜ਼ ਨੂੰ ਜੇ ਪੇਡ ਪੇਨਸ ਹੁੰਦੀਆਂ ਨੇ, ਇਹਦਾ ਵੀ ਇੱਕ ਇਮੋਸ਼ਨ, ਇਹਦਾ ਵੀ ਸਾਈਕੋਲੋਜੀਕਲ ਰੀਜ਼ਨ ਹੈ। ਨੇਵਲ ਸੈਂਟਰ 'ਚ ਜੇ ਪੀੜਾਂ ਹੁੰਦੀਆਂ ਨੇ, ਇਹਦਾ ਵੀ ਸਾਈਕੋਲੋਜਿਕ। ਸੋ ਇੱਕ ਇੱਕ ਪੀੜ ਜਿਹੜੀ ਹੈ ਸਰੀਰ ਦੇ ਵਿੱਚ, ਇਟ ਇਜ਼ ਰਿਲੇਟਡ ਟੂ ਸਮ ਸਾਈਕੋਲੋਜੀਕਲ ਇਸ਼ੂਜ਼। ਤੋ ਆਪਾਂ ਜਦੋਂ ਇਸ ਵਿਧੀ ਨਾਲ ਅਭਿਆਸ ਕਰਾਂਗੇ, ਮੈਡੀਟੇਟ ਕਰਾਂਗੇ, ਵੀ ਵਿਲ ਬੀ ਏਬਲ ਟੂ ਰਿਲੀਜ਼ ਐਨੀ ਸਾਈਕੋਲੋਜੀਕਲ ਇਸ਼ੂਜ਼। ਯੂ ਨੋ, ਸਾਈਕੋਲੋਜੀਕਲ ਪ੍ਰੋਬਲਮਸ ਆਰ ਐਕਚੁਲੀ ਵਰਸ ਦੈਨ ਫਿਜ਼ੀਕਲ ਪ੍ਰੋਬਲਮਸ। ਯੂ ਨੋ, ਮੈਂਟਲ ਪ੍ਰੋਬਲਮਸ ਜਿਹੜੀਆਂ ਨੇ ਉਹ ਬੰਦੇ ਨੂੰ ਪਾਗਲ ਕਰ ਦਿੰਦੀਆਂ ਨੇ, ਚਿੰਤਾ ਜਿਹੜੀ ਆ ਚਿਤਾ ਤੱਕ ਪਹੁੰਚਾ ਦਿੰਦੀ ਹੈ। ਇੱਕ ਹੈ ਚਿੰਤਾ, ਇੱਕ ਹੈ ਚਿਤਾ, ਅਤੇ ਇੱਕ ਹੈ ਚਿੰਤਨ। ਤੋ ਉਹ ਤੁਸੀਂ ਡਿਸਾਈਡ ਕਰਨਾ ਵੀ ਤੁਸੀਂ ਚਿਤਾ 'ਤੇ ਬਹਿਣਾ ਹੈ, ਚਿੰਤਾ 'ਚ ਜਾਣਾ ਹੈ ਕਿ ਚਿੰਤਨ ਕਰਨਾ ਹੈ। ਤੋ ਆਪਾਂ ਚਿੰਤਨ ਕਿਵੇਂ ਕਰਨਾ ਹੈ, ਆਪਾਂ ਉਹ ਵਿਚਾਰ ਕਰ ਰਹੇ ਹਾਂ। ਤੋ ਗੁਰੂ ਪਿਆਰਿਓ, ਇੱਕ ਛੋਟੀ ਜਿਹੀ ਲੈਂਦੇ ਹਾਂ ਹੋਰ ਬ੍ਰੇਕ, ਅਤੇ ਬ੍ਰੇਕ ਤੋਂ ਬਾਅਦ ਫਿਰ ਆਪਾਂ ਉਸ ਸੰਪੂਰਨਤਾ 'ਚ ਪ੍ਰਵੇਸ਼ ਕਰਾਂਗੇ। ਸਤਨਾਮ। ਸੱਚ ਹੈ ਬੇ ਸੱਚ, ਨਾਨਕ ਹੋਸੀ ਬੇ ਸੱਚ।